बिस्मिल्लाहिर्रहमानिर्रहीम। अल्लाह ताला दे फजल दे नाल अज दा व्लॉग करने स्टार्ट। उम्मीद करना कि तुसीं सारे खरीद नाल होवोगे, ठीक ठाक होवोगे, फिट फाट होवोगे। सुबह सुबह हो गई अपनी ते पेशे खिदमत है जी, मूली वाला पराठा नाल चाटी दी लस्सी। हाँ जी, अस्सलाम वालेकुम, कैसे हैं आप? ठीक हैं? लो जी, नाश्ता है नाश्ता करके हो गए हैं फ्री। ते मैं हाँ मिस्त्री आए ने, पता करिए की करते हैं नाले, तो पता करिए मिस्त्रियों का। उस तो बाद जाना है अपना बाजार, ते कोल्ड स्टोर ते ना अपना आलूआं का बीं कढ़ा के लिया। ना तो अब कोल्ड स्टोर विखाना है, ते कोल्ड स्टोर दे विच की कुछ होंदा वह भी तुहानू विखाना है अज। ते आ गए हैं मिस्त्रियों, मिस्त्री अपना चढ़ के बैठा है घोड़ी ते। ओ वेखो मैं भी तारा फिर उधरों होके आया। जिहड़ा साडा जाली वाला दरवाजा है ना बाहरले पासे वाला, मतलब कि घर की जी ड्राइंग रूम बाहरले पासे नवा रखे है, वो इटा जोड़ियां ने। मेरा दिल उसे कोई दरवाज़ा ला दिए, तो पुराने दरवाजे पे ने वो बहने उन कुछ कम का निकलता है कि नहीं। जाली वाला एक दूजा भी पे असि आफ्टर लॉन्ग मेहनत जी, सानू एक दरवाजा लग गया। ऐसा तंग हो कूड़ा करके बहुत अंदर हो कूड़ा करके दुआ करे पूरा आ जाए। अल्लाह करे आमीन। तो सारा वीआईपी दरवाजा है। लो जी असि चले हैं चाय पीन, ते बिजली गई है, बुरे हालात ते बांके दिहाड़े ने, दुआ करो बिजली आ जाए। मिस्त्री साड़ा लगा चल सो चल पुत्र, इटा ना सारना जाएगा ए इटा कढ़ लो ना सारिया, इंशाल्लाह अल्लाह खैर करेगा। आ जाओ ताया जी, लोगों ने किसी का बूहा खड़काइए, चाह चू तो पी लीए। इधर नु चलो ऐसे पुत्र कुट दियो। लो जी हुण जरा अस चले हैं शहर, तुहानू कोल्ड स्टोर का विजिट कराना, उहदे नाल शानी साहब ने छड्ड के आना। आ जाओ चलिए। अच्छा चलो ठीक, बबो आना बंदूक चलानी शाम। आया चाप की आने चोर होने ने की आंदा पागल है। चलो कितने चले हो? 200 पुलिस वाले। हां चुप करके काम कर ला अपना। की आंदे हो? बड़ा वड्डा स्टोर है, बंदा हैरान हो जाता है। उतला कमरा है, वेखो जी है कोल्ड स्टोर है। उत्ते वेखो सारी ये कूलिंग का सारा निजाम है। वेखो गर्मिया में ठंड तो बेबा किस्म की। इतने एक स्टेप जाना स्टोर दी आखरली छत है। बोम नहीं जी ठंड आउंदी। ये हुण बंद है दा चिल्लर? हां जी भाई, इस टाइम बंद है चिल्लर इहदे। एक कदों चलांदे ने रात नूं? अच्छा फिर ठंड ही कढ लैंदे? हां जी सानू तो बड़ी लगती।
तकरीबन 7000 जाली एक कमरे च। अच्छा ये किन्ने कमरे ने? यार खतरनाक थले कुछ होंदा नी बालिया ते इन्नी कार्ड कट जांदा। मैं पहला थर्डा कमरा वेखण लगा फिर मैं नहीं उत्ते टुट जाने पहले तीन नंबर ए जे ते आ उत्ते लेंटर पा दो ते फिर काम पाया छत बनाया कमरा बनाया। अच्छा क्या बात है चला छड़िया ना हेलो उठ जी थल्ले ही बहार करवा ली गर्मिया ही जुकाम दोवे चला छड़े ने ना जो टेंपरेचर घटता होना उदू चला होने। अच्छा सारे कमरे कट्ठा चला कि वखरा वखरा? अच्छा एक ठंडा कर लिया फिर दूजा चला लिया फिर तीजा फिर दोबारा मुडू फुड। अच्छा जेडिया बाहर लगी ने क्या बात निजाम ने तो है ना इन्नी जगह नु ठंडिया करना। चलो जी मेहरबानी थैंक यू यार साड़ी भी एक ट्राली है कदू को लाओगे? साड़ी भी एक ट्राली है कदू को भर दोगे सानू? ਅਸੀਂ ਤਾਂ ਉਹ ਦੋਸਤਾ ਕਰੀ ਕੋਈ ਯਾਰ ਹਿੰਮਤ ਸਾਨੂੰ ਭਰ ਦਿਓ ਟਰਾਲੀ ਉੱਤੇ ਤਾਂ ਬੜੀ ਠੰਡ ਏ ਆਪਾਂ ਚੱਲੇ ਆ ਥੱਲੇ ਇਹ ਨੇ ਜੀ ਉਹ ਮਸ਼ੀਨਾਂ ਇਹ ਚਿੱਲਾ ਠੰਡਾ ਕਰਨ ਵਾਲੀਆਂ ਨੇ ਇਹ ਇੰਡੀਆ ਤੋਂ ਮੰਗਾ ਕੇ ਉਹਨਾਂ ਨੇ ਇੱਥੇ ਲਾਈਆਂ ਨੇ ਸਾਰਾ ਸੋਲਰ ਦਾ ਨਿਜ਼ਾਮ ਚਲਾਉਂਦੀਆਂ ਨੇ ਐਡੀ ਮੋਟਰ ਹੈ ਜਿਹੜੀ ਇਸ ਮਸ਼ੀਨ ਨੂੰ ਚਲਾਉਂਦੀ ਹੈ ਵੇਖੋ ਇਹ ਨਾਲ ਇਹਨਾਂ ਨੇ ਬਰਫ਼ ਦਾ ਕਾਰਖਾਨਾ ਬਣਾਇਆ ਇੱਥੇ ਬਰਫ਼ ਨਿਕਲਦੀ ਇਹਦੇ ਨਾਲ ਬਰਫ਼ ਉੱਥੋਂ ਬਾਹਰ ਨਿਕਾਲਦੇ ਨੇ ਇਹਦੇ ਥੱਲੇ ਨਾ ਹਰ ਪੱਟੇ ਦੇ ਥੱਲੇ ਬਰਫ਼ ਮਤਲਬ ਬਲਾਕ ਨਹੀਂ ਜਿਹੜੇ ਬਲਾਕ ਬਣਦੇ ਨੇ ਤੁਸੀਂ ਬਰਫ਼ ਇਸਤੇਮਾਲ ਕਰਨੇ ਆ ਨਾ ਉਹ ਵਾਲੀ ਬਰਫ਼ ਜਿਹੜੀ ਉਹਦੇ ਵਿੱਚ ਬਣਦੀ ਹੈ ਅਗਰ ਮੈਂ ਤੁਹਾਨੂੰ ਵਿਖਾ ਸਕਾਂ ਲੱਗਦਾ ਤਾਂ ਮੈਨੂੰ ਡਰ ਹੀ ਹੈ ਪਿਆ ਇਹ ਵੇਖੋ ਇਹ ਬਰਫ਼ ਤਿਆਰ ਹੋ ਗਈ ਇਹਦੇ ਵਿੱਚ ਨਾ ਇਹ ਥੱਲੇ ਬਰਫ਼ टोटली जिमें फ्रिजा के बर्फ के कोले भर के रखने हैं ना इन उन्होंने सारी बर्फ लगी हुई है यह मशीन चलती पी है चिलर ने यह ठंडा करते हैं थलू है सारिया पाइपलाइन ने ये कोल्ड स्टोर भी ठंडा होंगे नाल सारे ठंडा कर दया ने ये बर्फ का सिस्टम भी चलता पाल उन्हों का कोल्ड स्टोर है वो ठंडा पे होंगे वो भाई जान लगे बर्फ कटते हैं अगर हो सकता तो कट के बखाने भी हैं ਆਉਂਦੇ ਨੇ ਅਜੇ ਨਹੀਂ ਕੱਢਣਾ ਜਦੋਂ ਕੋਈ ਬਲਾਕ ਲੈਣ ਆਏਗਾ ਉਦੋਂ ਇਹ ਮਸ਼ੀਨਰੀ ਇਹ ਕੋਲਡ ਸਟੋਰ ਦੀ ਆ ਕਮਰਾ ਨੰਬਰ 6 ਦੇ ਅਣੀ 5 ਸਾਰੇ ਕਮਰੇ ਨੇ ਇਹਦੇ ਵਿੱਚ ਬਣੇ ਮਸ਼ੀਨ ਨੰਬਰ 1 ਮਸ਼ੀਨ ਨੰਬਰ 2
ਸਾਰਿਆਂ ਕਮਰਿਆਂ ਦੇ ਵਿੱਚ ਚੱਲਦੀਆਂ ਨੇ ਐਡੀਆਂ ਦੀਆਂ ਮੋਟਰਾਂ ਨੇ ਜਿਹੜੀਆਂ ਮਸ਼ੀਨ ਨੂੰ ਚਲਾਉਂਦੀਆਂ ਨੇ। ਜੀ ਆਪਣਾ ਪਾਰਸਲ ਵੀ ਆ ਗਿਆ ਬੜੀ ਦੂਰੋਂ ਸਾਨੂੰ ਸੀਗੇ। ਇਹਦਾ ਹੁਣ ਸਾਈਜ਼ ਕਿਹੜਾ ਘੱਲਿਆ ਨੇ, ਐਕਸਲ ਹੀ। ਚਲੋ ਸ਼ੁਕਰੀਆ ਭਾਈ, ਮਿਹਰਬਾਨੀ। ਬ੍ਰੇਕਆਊਟ ਦਾ ਜੀ ਆਪਣੀ ਜੈਕਟ ਜਿਹੜੀ ਮੰਗਵਾਈ ਸੀ ਉਹਦਾ ਪਾਰਸਲ ਦਾ ਨਾ ਸਾਈਜ਼ ਨਹੀਂ ਸੀ ਠੀਕ ਆਇਆ ਅਤੇ ਉਹ ਵੀ ਆ ਗਈ। ਆਲੂਆਂ ਦਾ ਕੋਲਡ ਸਟੋਰ ਵਿਜ਼ਿਟ ਕਰਦਿਆਂ ਮੈਂ ਹੈ ਉਹ ਆ ਗਿਆ, ਉਹ ਵੀ ਫੜ ਲਈ। ਪਾਰਸਲ ਆਪਣਾ ਲੈ ਕੇ ਇੱਥੇ ਰੱਖਤਾ ਮੈਂ ਬੋਰੀਆਂ ਤੋਂ, ਕੁਛ ਸੋਫੀ ਲਈ ਮੇਰੇ ਤੇ ਨਾ ਕੱਲ੍ਹ ਰੰਗ ਸੁੱਟ ਕੇ ਖਰਾਬ ਕਰ ਲਈ। ਦੇਖੋ ਜੀ ਸੋਫਟੀ ਕਿਵੇਂ ਦੀ ਲੱਗਦੀ ਹੈ, ਰੰਗ ਸੁੱਟ ਕੇ ਜੁੱਤੀ ਕਰ ਲਈ ਖਰਾਬ। ਇਹ ਵੀ ਮੈਡੀਕੇਟਡ ਹੀ ਹੈ। ਲਓ ਜੀ ਸ਼ੂਜ਼ ਆਪਾਂ ਬਾਏ ਕਰ ਲਏ ਨੇ ਅਤੇ ਹੁਣ ਮੇਰਾ ਦਿਲ ਹੈ ਕਿ ਕੋਈ ਇੱਕ ਦੋ ਸੂਟ ਵੀ ਲਈਏ। ਚੱਲਦੇ ਹਾਂ ਰਫੀਕ ਸੈਂਟਰ, ਸਾਡੇ ਗੋਜੇ ਦੀ ਇੱਕ ਮਾਲ ਹੈ ਅਤੇ ਉੱਥੇ ਜਾ ਕੇ ਵਹਿੰਦੇ ਹਾਂ ਕੋਈ ਪਸੰਦ ਆਉਂਦੀ ਸ਼ੈਕ ਨਹੀਂ। ਲਓ ਜੀ ਸੂਟ ਆਪਾਂ ਪਸੰਦ ਕਰ ਲਿਆ, ਇੱਕ ਬਲੂ ਰੰਗ ਦਾ ਹੈ, ਇੰਪੋਰਟਿਡ ਹੈ। ਇੱਥੇ ਇੰਪੋਰਟਿਡ ਕਾਹਦਾ ਕੱਪੜਾ ਹੈ? ਅੱਛਾ ਭਾਅ ਜੀ ਇਹ ਵੀ ਰੰਗ ਅੱਛਾ, ਇਹ ਵੀ ਕਰ ਦਿਓ ਇੱਕ ਸੂਟ, ਮੈਂ ਕਰ ਦਿਓ ਫਿਰ। ਹਾਂਜੀ ਸ਼ੋਪਿੰਗ ਤੋਂ ਫ੍ਰੀ ਹੋ ਕੇ ਉਸ ਤੋਂ ਬਾਅਦ ਆਪਾਂ ਚਲੇ ਗਏ ਸਟੋਰ 'ਤੇ। ਉੱਥੇ ਬੜਾ ਰੌਲਾ ਮਚਿਆ ਸੀ ਕਿਉਂਕਿ ਹਰ ਜ਼ਿਮੀਂਦਾਰ ਨੇ ਆਪਣੇ ਆਲੂ ਲਾਉਣੇ ਨੇ, ਹਰ ਇੱਕ ਦੀ ਕੋਸ਼ਿਸ਼ ਹੁੰਦੀ ਕਿ ਸਾਡਾ ਪਹਿਲਾਂ ਬੀਜ ਨਿਕਲ ਜਾਵੇ, ਸਾਡਾ ਬੀਜ ਨਿਕਲ ਜਾਵੇ ਪਹਿਲਾਂ। ਬਸ ਉਹ ਭਾਈ ਦੜ ਦੇ ਵਿੱਚ ਬੜੀ ਔਖੀ ਟਰਾਲੀ ਜਿਹੜੀ ਹੈ ਨਾ ਉਹ ਲਵਾਈ ਹੈ ਅਤੇ ਆਲੂ ਲੋਡ ਹੋ ਰਹੇ ਸਨ ਅਤੇ ਮੈਂ ਕਿਹਾ ਚਲੋ ਠੀਕ ਹੈ ਮੈਂ ਚੱਲਣਾ ਵਾਪਸੀ ਪਿੰਡ। ਅਤੇ ਲਓ ਜੀ ਆ ਗਏ ਹਾਂ ਫਾਰਮ 'ਤੇ, ਮੈਂ ਕਿਹਾ ਜ਼ਰਾ ਆਪਣੇ ਫਾਰਮ ਦੇ ਵੀ ਜ਼ਰਾ ਫੇਰਾ ਦੇ ਕੇ ਆਈਏ, ਸਾਰਾ ਦਿਨ ਸੁਬਹਾ ਦਾ ਆਇਆ ਹੀ ਨਹੀਂ ਨਾ ਇੱਧਰ। ਥੋੜ੍ਹੀ ਦੇਰ ਤੱਕ ਟਰਾਲੀ ਲੋਡ ਹੋ ਜਾਣੀ ਹੈ ਅਤੇ ਟਰਾਲੀ ਲੈ ਕੇ ਫਿਰ ਆਉਂਦੇ ਨੇ। ਅਤੇ ਕੋਸ਼ਿਸ਼ ਇਹ ਵੇ ਕਿ ਇੱਥੇ ਨਾ ਕਿੱਕਰ ਹੈ ਇਹਦੇ ਥੱਲੇ ਹੀ ਆਲੂ ਜਿਹੜਾ ਨਾ ਇੱਥੇ ਹੀ ਬੈਕ ਰਿਵਰਸ ਲਵਾ ਕੇ ਨਾ ਟਰਾਲੀ ਇੱਥੇ ਖਿਲਾਰਾਂਗੇ। ਇੱਥੇ ਖਿਲਾਰਨ ਦਾ ਵੀ ਇੱਕ ਮਕਸਦ ਹੈ, ਆਲੂ ਨੂੰ ਜਿਹੜਾ ਕੋਲਡ ਸਟੋਰ ਦੇ ਵਿੱਚ ਤੁਸੀਂ ਵੇਖਿਆ ਸੀ ਕਿੰਨੀ ਠੰਡ ਸੀ ਜਿੱਥੋਂ ਆਪਾਂ ਆਲੂ ਕੱਢ ਕੇ ਆਉਂਦਾ, ਮੈਂ ਉਹ ਬੂਮ ਦੇ ਅੱਗੇ ਬੈਠਾ ਸਾਂ ਠੰਡ ਵਾਲੇ ਦੇ ਵਿੱਚ, ਤੁਸੀਂ ਸੋਚ ਨਹੀਂ ਸਕਦੇ ਕਿ ਇੰਨੀ ਕੁ ਸਰਦੀ ਉਹਦੇ ਵਿੱਚ ਆਉਂਦੀ ਸੀ ਕਿ ਇੰਨੀ ਜ਼ਿਆਦਾ ਆਲੂ ਨੂੰ ਠੰਡਾ ਕਰਨਾ ਇੱਕ ਟੈਂਪਰੇਚਰ 'ਤੇ ਰੱਖਣਾ ਬੜਾ ਮੁਸ਼ਕਿਲ ਕੰਮ ਹੈ। ਬਰਲੋ ਸਾਰਾ ਮਸ਼ੀਨਾਂ ਦੇ ਥਰੂ ਕਰਦੇ ਨੇ ਅਤੇ ਉਹ ਆਪਾਂ ਟਰਾਲੀ ਲਿਆ ਕੇ ਇੱਥੇ ਖੜੀ ਕਰਾਂਗੇ ਕਿਉਂਕਿ 4-5 ਦਿਨ ਇੱਥੇ ਧੁੱਪ ਪਏਗੀ ਅਤੇ ਆਲੂ ਦਾ ਜਿਹੜਾ ਟੈਂਪਰੇਚਰ ਹੈ ਉਹ ਹੋਵੇਗਾ ਮੇਨਟੇਨ, ਮਤਲਬ ਕਿ ਬਰਾਬਰ ਹੋ ਜਾਏਗਾ ਅਤੇ ਫਿਰ ਆਪਾਂ ਆਲੂ ਨੂੰ ਜ਼ਮੀਨ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਜਾ ਕੇ ਇਹਨੂੰ ਫਿਰ ਕਾਸ਼ਤ ਕਰਾਂਗੇ। ਤੁਸੀਂ ਲਾਜ਼ਮੀ ਵੇਖਣਾ, ਬੜਾ ਇੰਟਰਸਟਿੰਗ ਅਤੇ ਬੜਾ ਮਜ਼ੇਦਾਰ ਵਲੋਗ ਹੋ ਗਿਆ, ਜ਼ਿਮੀਂਦਾਰੀ ਦੇ ਬਾਰੇ, ਪਿੰਡ ਦੇ ਬਾਰੇ, ਆਪਣਾ ਵਿਲੇਜ ਲਾਈਫ ਜਿਹੜੀ ਆਪਣੀ ਹੈ ਉਹਦੇ ਬਾਰੇ ਵਲੋਗ ਬਣਾਉਣਾ, ਔਰ ਬੜਾ ਇੰਟਰਸਟਿੰਗ ਵਲੋਗ ਬਣੇਗਾ ਅਤੇ ਤੁਸੀਂ ਲਾਜ਼ਮੀ ਵੇਖਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕੋਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਰਹੋ। ਬਸ ਟਰਾਲੀ ਆਉਂਦੀ ਹੈ ਫਿਰ ਤੁਹਾਨੂੰ ਵਹਾਨੇ ਹਾਂ ਇੱਥੇ ਲਾ ਕੇ, ਫਿਰ ਤੁਹਾਨੂੰ ਵਹਾਵਾਂਗੇ ਨਾਲ ਨਾਲ ਜੀ। ਫਾਈਨਲੀ 9 ਵੱਜ ਗਏ ਨੇ ਅਤੇ 9 ਵਜੇ ਆਪਣੀ ਟਰਾਲੀ ਆਈ ਜੇ ਵਾਪਸੀ ਅਤੇ ਐਟ ਦੀ ਐਂਡ ਸਾਨੂੰ ਜਿਹੜਾ ਜੇ ਨਾ ਜਾਲੀਆਂ ਲੱਭੀਆਂ ਨੇ 70 ਬੀਜ ਦੀਆਂ ਜਾਲੀਆਂ ਲੱਭੀਆਂ ਨੇ। ਅਲੱਗ ਤਕਰੀਬਨ 200 ਜਾਲੀ ਪਈ ਸੀ ਸਾਡੀ ਨਾ ਆਲੂ ਦੇ ਬੀਜ ਦੀ, ਹੈ ਵੇਖਣ ਨਾ 20-303 ਮਤਲਬ ਕਿ ਬੀਜ 303 ਅਤੇ ਇਹ ਵੇਖੋ ਆਲੂ ਪਤਾ ਗਿੱਲਾ ਕਿਉਂ ਹੈ, ਇਹ ਸਟੋਰ 'ਚੋਂ ਨਿਕਲਿਆ ਅਤੇ ਹਲਕਾ ਹਲਕਾ ਇਹ ਤਾਂ ਉੱਗਣਾ ਵੀ ਸ਼ੁਰੂ ਹੋ ਗਿਆ, ਕੰਮ ਤਾਂ ਬੜਾ ਖਰਾਬ ਹੈ। ਹੁਣ ਤਾਂ ਦੇਰ ਨਹੀਂ ਕਰਨੀ ਚਾਹੀਦੀ, ਜਲਦ ਅਜ ਜਲਦ ਇਹਨੂੰ ਕਾਸ਼ ਕਰਨਾ ਚਾਹੀਦਾ। ਇਹ ਵੇਖੋ ਨਾ ਆਲੂ ਦਾ ਬੀਜ ਉਂਝ ਬਿਲਕੁਲ ਪਰਫੈਕਟ ਹੈ, ਇਹਦੇ ਨਾ ਠੰਡ ਨਿਕਲਦੀ ਪਈ ਅਤੇ ਇਹਦਾ ਇਹ ਫਾਇਦਾ ਹੈ ਜਿੰਨਾ ਚਿਰ ਦਾ ਮਾਹੌਲ ਦਾ ਟੈਂਪਰੇਚਰ ਬਰਾਬਰ ਨਹੀਂ ਨਾ ਹੋਣਾ ਉਹਨਾਂ ਚਿਰ ਇਹਨੂੰ ਜ਼ਮੀਨ 'ਚ ਨਹੀਂ ਲਾਈਦਾ, ਮਤਲਬ ਫਰੈਂਡਲੀ ਹੋ ਗਿਆ। ਵੇਖੋ ਇਹ ਆਲੂ ਖਰਾਬ ਹੈ, ਇਹ ਵਹਿੰਦੇ ਪਏ ਹੋ ਵਾਈਟ ਵਾਈਟ, ਇਹਨੂੰ ਲੱਗਿਆ ਇਹ ਖਰਾਬ ਹੈ ਥੋੜ੍ਹਾ ਜਿਹਾ। ਅੱਲਾ ਖੈਰ ਹੀ ਕਰੇ। ਜਿਹੜੀ ਅੱਖ ਉੱਗ ਪੈਣੀ ਹੈ ਨਾ, ਜਿਹੜੀ ਅੱਖ ਇਹਦੀ ਉੱਗ ਪੈਣੀ ਹੈ ਉਹ ਦੁਬਾਰਾ ਜ਼ਮੀਨ 'ਚ ਜਾ ਕੇ ਨਹੀਂ ਉੱਗਣੀ, ਆਲੂ ਕਿਸੇ ਹੋਰੋਂ ਹੀ ਉੱਗਣਾ, ਉਸ ਜਗ੍ਹਾ ਤੋਂ ਉੱਗ ਨਹੀਂ ਸਕਦਾ। ਆਲੂ ਦੀਆਂ ਅੱਖਾਂ ਹੁੰਦੀਆਂ ਨੇ ਉਹਨਾਂ ਅੱਖਾਂ ਦੇ ਵਿੱਚੋਂ ਇਹ ਉੱਗਦਾ। ਮੈਂ ਤੁਹਾਨੂੰ ਉਹਦੀ ਅੱਖ ਵੀ ਵਹਾਨਾ, ਅਗਰ ਕੋਈ ਜਾਲੀ ਦਾ ਬੀਜ ਖੁੱਲ੍ਹੀ ਹੈ ਨਾ
ਖੁੱਲੀਆਂ ਹੁੰਦੀਆਂ ਨੇ ਮੂਮਨ ਤੇ ਐ ਵੇਖੋ ਬਿਸਮਿਲਲਾਹ ਰਹਿਮਾਨ ਰਹੀਮ ਯਾ ਅੱਲਾ ਖੈਰ ਖਰੀਦ ਰੱਖਿਆ ਜੇ ਐ ਵੇਖੋ ਇਹ ਅੱਖ ਹੈ ਆਲੂ ਦੀ ਇਹ ਅੱਖ ਹੈ ਇਹ ਅੱਖ ਹੈ ਇਹ ਅੱਖ ਹੈ ਇਹ ਅੱਖਾਂ ਨੇ ਇਹਨਾਂ ਅੱਖਾਂ ਤੋਂ ਆਲੂ ਉੱਗਦਾ ਇਹ ਅੱਖਾਂ ਨੇ ਸਾਰੀਆਂ ਅਤੇ ਮਾਸ਼ਾਅੱਲਾ ਫਰੈਸ਼ ਆਲੂ ਹੈ ਜੀ ਐ ਵੇਖੋ ਅਜੇ ਬਿਲਕੁਲ ਜਾਨ ਹੈ ਜੀ ਇਹ ਪਾਣੀ ਦਾ ਹੀ ਬਿਲਕੁਲ ਬੁਲਬੁਲਾ ਹੁੰਦਾ ਅਤੇ ਇਨਸ਼ਾਅੱਲਾ ਤਾਲਾ ਜ਼ਮੀਨ ਦੀ ਜਲਦ ਅਜ਼ ਜਲਦ ਤਿਆਰੀ ਕਰਕੇ ਇਹਨੂੰ ਅਸੀਂ ਜ਼ਮੀਨ ਦੇ ਵਿੱਚ ਲਾ ਦੇਣਾ ਜੋ ਡਿਸਾਈਡ ਕਰਨਾ ਪਿਆ ਕਿ ਆਲੂ ਨੂੰ ਨਾ ਰੇਜਰ ਦੇ ਨਾਲ ਲਾਉਂਦੇ ਹਾਂ ਪਲਾਂਟਰ ਦੇ ਨਾਲ ਨਹੀਂ ਲਾਉਂਦੇ ਪਲਾਂਟਰ ਦੇ ਨਾਲ ਆਲੂ ਦਾ ਬੀਜ ਦਾ ਸਾਈਜ਼ ਜਿਹੜਾ ਹੁੰਦਾ ਨਾ ਉਹ ਬਰਾਬਰ ਹੋਣਾ ਚਾਹੀਦਾ ਇੱਕ ਅੰਡੇ ਦੇ ਬਰਾਬਰ ਹੋਣਾ ਚਾਹੀਦਾ ਇਹ ਅੰਡੇ ਤੋਂ ਛੋਟਾ ਹੈ ਸਾਈਜ਼ ਇਹ ਕੰਮ ਨਹੀਂ ਆਉਣਾ ਕਿਉਂਕਿ ਅੰਡੇ ਦਾ ਸਾਈਜ਼ ਹੋਵੇਗਾ ਅਤੇ ਉਨਾ ਹੀ ਬੀਜ ਦੁਬਾਰਾ ਦੁਬਾਰਾ ਡਿੱਗੇਗਾ ਇਹ ਆਲੂ ਦੇ ਵਿੱਚ ਸਾਈਜ਼ ਹੋਰ ਤਰ੍ਹਾਂ ਦਾ ਮਤਲਬ ਕਿ ਕੋਈ ਛੋਟਾ ਹੈ ਕੋਈ ਵੱਡਾ ਹੈ ਵੇਖੋ ਇਹ ਮੇਰੇ ਕੋਲ ਵੱਡਾ ਹੈ ਇਹ ਆਲੂ ਛੋਟਾ ਹੈ ਇਹ ਵਿੰਦੇ ਪਈ ਹੋਏ ਡਾਕੂ ਹੈ ਜਿਹੜਾ ਛੋਟਾ ਆਲੂ ਹੈ ਨਾ ਉਹ ਜਿਹੜਾ ਪਲਾਂਟਰ ਹੈ ਉਹਨੇ ਆਪਣੇ ਹਿਸਾਬ ਦੇ ਨਾਲ ਫਿਰਕੀ ਘੁੰਮਣੀ ਹੈ ਅਤੇ ਉਹਨੇ ਜ਼ਿਆਦਾ ਤੋਂ ਜ਼ਿਆਦਾ ਬਰੀਕ ਆਲੂ ਵੀ ਸੁੱਟ ਦੇਣਾ ਸਾਰੇ ਆਲੂ ਉਹਨੇ ਸੁੱਟ ਦੇਣੇ ਨੇ ਅਤੇ ਉਹ ਫਿਰ ਇਹਦੀ ਗਰੋਥ ਨਹੀਂ ਆਉਣੀ ਉਹ ਚੀਜ਼ਾਂ ਜਦੋਂ ਜ਼ਿਆਦਾ ਆਲੂ ਜ਼ਮੀਨ 'ਚ ਉੱਗ ਜਾਣਾ ਅਤੇ ਇਹ ਫਿਰ ਆਲੂ ਮੋਟੇ ਨਹੀਂ ਹੁੰਦੇ ਛੋਟੇ ਰਹਿ ਜਾਂਦੇ ਨੇ ਜਦੋਂ ਛੋਟੇ ਜ਼ਿਆਦਾ ਹੁੰਦੇ ਨੇ ਅਤੇ ਜਿਹੜਾ ਬੀਜ ਹੈ ਉਹ ਜ਼ਿਆਦਾ ਨਿਕਲਦਾ ਰਾਸ਼ਨ ਘੱਟ ਨਿਕਲਦਾ ਰਾਸ਼ਨ ਮਤਲਬ ਇਹ ਕਿ ਆਲੂ ਜਿਹੜਾ ਖਾਣ ਵਾਲਾ ਹੁੰਦਾ ਉਹ ਘੱਟ ਨਿਕਲਦਾ ਬੀਜ ਜ਼ਿਆਦਾ ਨਿਕਲਦਾ ਅਤੇ ਜਦੋਂ ਬੀਜ ਜ਼ਿਆਦਾ ਨਿਕਲੇਗਾ ਰਾਸ਼ਨ ਘੱਟ ਨਿਕਲੇਗਾ ਅਤੇ ਆਊਟਪੁੱਟ ਕੰਮ ਆਏਗੀ ਬੋਰੀਆਂ ਦੀ ਜਿਹੜੀ ਇਹ ਤਾਦਾਦ ਘੱਟ ਹੋਵੇਗੀ ਉਹਦੇ ਨਾਲ ਰੇਟ ਨਹੀਂ ਆਏਗਾ ਅਤੇ ਜ਼ਿਮੀਦਾਰ ਨੂੰ ਘਾਟਾ ਪਵੇਗਾ ਇਸ ਕਰਕੇ ਸਾਡੇ ਕੋਲ ਸਾਈਜ਼ ਠੀਕ ਨਹੀਂ ਹੈ ਅਤੇ ਮੈਂ ਇਹ ਡਿਸੀਜਨ ਲਿਆ ਕਿ ਆਲੂ ਨੂੰ ਅਸੀਂ ਰੇਜਰ ਦੇ ਨਾਲ ਕਾਸਟ ਕਰਾਂਗੇ ਮਤਲਬ ਕਿ ਜਿਵੇਂ ਰੇਜਰ ਹੁੰਦਾ ਨਾ ਤੁਹਾਨੂੰ ਮੈਂ ਰੇਜਰ ਦੇ ਨਾਲ ਆਲੂ ਕਿਵੇਂ ਲੱਗਦਾ ਇਹਦੀ ਸਾਰੀ ਡਿਟੇਲ ਇੱਕ ਅੱਛਾ ਜਿਹਾ ਵਲੋਗ ਬਣਾ ਕੇ ਮੈਂ ਤੁਹਾਨੂੰ ਵਿਖਾਵਾਂਗਾ ਤੁਸੀਂ ਲਾਜ਼ਮੀ ਮੇਰੀ ਵੀਡੀਓ ਨੂੰ ਵੇਖਣਾ ਮੈਂ ਕੋਈ ਲੋਕਲ ਵੀਡੀਓ ਜਾਂ ਕੋਈ ਐਵੇਂ ਨਹੀਂ ਹੈ ਯੇ ਕਰ ਰਹੇ ਹਾਂ ਵੋ ਕਰ ਰਹੇ ਹਾਂ ਮੈਂ ਤੁਹਾਨੂੰ ਜ਼ਿਮੀਦਾਰੀ ਦੇ ਮਤਲਬ ਪੂਰੀ ਡਿਟੇਲ ਰਿਵਿਊ ਦੇਣਾ ਕਿ ਆਲੂ ਨੂੰ ਅਸੀਂ ਕੋਲਡ ਸਟੋਰ 'ਚੋਂ ਲੈ ਕੇ ਆਏ ਹਾਂ ਇਹਨੂੰ ਅਸੀਂ ਇੱਥੇ ਦਾ ਟੈਂਪਰੇਚਰ ਮੇਨਟੇਨ ਕਰਨ ਵਾਸਤੇ ਰੱਖਿਆ ਅਸੀਂ ਜ਼ਮੀਨ ਦੀ ਤਿਆਰੀ ਕਿਵੇਂ ਕਰਨੀ ਹੈ ਇਹਨੂੰ ਕਾਸ਼ਤ ਕਿਵੇਂ ਕਰਨਾ ਮੈਂ ਟੋਟਲੀ ਜਿੰਨੀਆਂ ਵੀ ਗੱਲਾਂ ਨੇ ਇਹਦੇ 'ਚ ਖਾਦ ਕਿੰਨੀ ਪੈਣੀ ਹੈ ਕਿਹੜੀ ਕਿਹੜੀ ਚੀਜ਼ ਪੈਣੀ ਹੈ ਤੁਹਾਨੂੰ ਟੋਟਲੀ ਪਾ ਕੇ ਸਾਰਾ ਕੁਝ ਇਹਦਾ ਵਹਾਣਾ ਇਹਦੀ ਆਊਟਪੁੱਟ ਵਹਾਣੀ ਹੈ ਇਹਦੇ 'ਚ ਇਨਕਮ ਵਹਾਣੀ ਕੀ ਹੈ ਇਹਦਾ ਖਰਚਾ ਤੁਹਾਨੂੰ ਦੱਸਣਾ ਕੀ ਆਉਣਾ ਇਨਸ਼ਾਅੱਲਾ ਤਾਲਾ ਤੁਸੀਂ ਮੇਰਾ ਵਲੋਗ ਵੇਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬੈੱਲ ਆਈਕਨ ਨੂੰ ਦਬਾਉਣਾ ਅਤੇ ਮੇਰੀ ਮਿਹਨਤ ਰਾਏਗਾ ਨਾ ਜਾਏ ਲਾਜ਼ਮੀ ਤੁਸੀਂ ਮੇਰੀ ਵੀਡੀਓ ਨੂੰ ਵੇਖਣਾ ਅਤੇ ਬੀਹਾਂ ਆ ਗਿਆ ਇਨਸ਼ਾਅੱਲਾ ਤਾਲਾ ਸੁਬਹਾ ਆਲੂ ਦੀ ਜ਼ਮੀਨ ਦੀ ਤਿਆਰੀ ਕਰਾਂਗੇ ਹੁਣ ਹੋ ਗਈ 9 ਵੱਜ ਗਏ ਨੇ ਅਤੇ ਖਾਣਾ ਛਾਣਾ ਖਾ ਲਿਆ ਮੈਂ ਅਤੇ ਬੀਹਾਂ ਆਇਆ ਲੇਟ ਅਤੇ ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਨੇ ਹਾਂ ਫਿਰ ਇਨਸ਼ਾਅੱਲਾ ਨੈਕਸਟ ਇੱਕ ਨਵੇਂ ਵਲੋਗ ਤੁਹਾਡੇ ਨਾਲ ਮੁਲਾਕਾਤ ਹੋਵੇਗੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ ਦੁਆਵਾਂ 'ਚ ਯਾਦ ਰੱਖਿਓ ਅਤੇ ਅੱਲਾ ਹਾਫਿਜ਼।